जी सारे नूं सत श्री अकाल जी, वीरां ते भैणां नूं जिन्ने भी अपने चैनल दे नाल जुड़े हुए ने सारिआं दा निघा स्वागत है जी धालीवाल ब्लॉग्स दे उत्ते। ते बाबे अज बहुत वड्डा सरप्राइज़ अपने घर गैसट आ रहे ने ते ओह तुहानूं बाद दे विच दिखाउणा, सरप्राइज़ ही देवांगे वी किस काम लई आ रहे ने अपने घर। ते वीडियो बिल्कुल स्किप ना करिओ, रौनकां लगन जा रहीआं ने कुछ ही समें दे विच। चलो मिलदे आं फिर रौनकां दे विच। ओके हाँ जी बाबिओ, जो आपने पहला सुनू दस ही दिता कि जो सरप्राइज आपां दिता भी जो गैसट ने अपने दरम्यान पहुँच चुके ने, ते अपने आर गुरदीप सिंगर साहब ते उधर अपना भाई जसविंदर सिंह डैडी बैठे ने, आ दो अपने भतीजे भाई मनदीप सिंह ते ओह मेरा कैमरामैन इंद्रजीत निकू, ते सारे जिन्ने भी यार वेली फैमिली अपनी पहुंच चुकी है उरे सारे कट्ठे बैठे हैं। ते सरप्राइज बाबिओ ये आ जो कि आपां दो दिन पहला गाना अपने चैनल ट्रू अल्फाज दे उत्ते रियल फील सोंग आ जो अपलोड विद वीडियो नाल कीता सी, ते ओ गाने नूं तुसीं इन्ना ज़्यादा प्यार दिता ते उहदे दो तीन दिनां दे विच ही तुसीं 1,18,000 व्यू 1,00,000 तो जाने की पार व्यू हो चुके ने, बहुत ही ज्यादा प्यार दिता उम्मीद नालों भी ज्यादा। पर यह है गलबात तुसी बहुत ज्यादा प्यार दे रहे हो, गाने भी नवे नवे भी गाने आ रहे हैं जल्दी ही, तो गलबात यह है भी आ समान भी खाण पीण लई अज साढ़े आर गुरदीप सिंगर वालों तो सारे यार वेलिया वालों समान भी खाण पीण वास्ते पार्टी शार्टी भी करनी अज। ते आर गुरदीप सिंह साहब नाल गलबात करदे आ वी इन्हां नूं ते टीम नूं किन्नी कु खुशी आ जो अपने व्यू ने जिहड़े 1,00,000 तो पार हो चुके ने, सो इन्हां नाल गलबात करदे आ पहलां। असीकाल जी सिंह साहब, असीकाल जी धालीवाल साहब, तुहाडा थैंक्स करदे आ। ते आर गुरदीप जी तुसीं पहलां वी गाणा गाया सी इक जी, ते उस तों बाद हुण नैक्सट सोंग आ जिहड़ा रियल फील जी, ते इह गाणा बहुत ही पहलां वाले नूं गाणे नाल भी ज्यादा लोकां ने प्यार दिता, इहदे बारे सानूं लोकां दा धन्नवाद लई जो साडे लई दो बोल ने ओह साडे नाल दर्शकां नाल सांझे। सानूं बड़ी खुशी हो रही आ वी जिहड़ी असीं मेहनत कीती सी ते ओह मेहनत दा फल सानूं मिल रिहा जी, ते जिहड़ी इह खुशी हुंदी आ इह अलग खुशी हुंदी आ, असीं मतलब दिलों धन्नवाद करदे आ सारे बंदिआं दा, सारे मित्रां दा, सारे दोस्तां दा जिन्हां जिन्हां साडा मतलब गाणा सुणिआ, ते असीं आस करदे हां वी साडे आउण वाले गाणिआं नूं वी इदां ही रजमा प्यार दिओ, असीं तुहाडी कचहरी दे विच हमेशा हाजर रहांगे जी। ते आर गुरदीप जी ते हुण इह गाणा तुहाडा 1,00,000 तों पार व्यू जिहड़े हो चुके ने जी, ते गाणा जिहड़ा नैक्सट आ उहदे बारे सानूं माड़ा मोटा दस्सो वी गाणा किहो जिहा होऊगा, उह बारे सानूं दस्सो। ਸਾਡੀ ਜਿਹੜੀ ਕੋਸ਼ਿਸ਼ ਆ ਅਗਲਾ ਗਾਣਾ ਜਿਹੜਾ ਸਾਡਾ ਮਤਲਬ ਚੱਲ ਰਿਹਾ ਪ੍ਰੋਸੈਸ ਉਹ ਡਿਊਟ ਸੌਂਗ ਦਾ ਪ੍ਰੋਸੈਸ ਹੈ ਤੇ ਅਸੀਂ ਆਪਣੀ ਮਿਹਨਤ ਸਾਡੀ ਜਾਰੀ ਆ ਤੇ ਬਾਕੀ ਅਸੀਂ ਤੁਹਾਡੀ ਕਚਹਿਰੀ 'ਚ ਫਿਰ ਹਾਜ਼ਰ ਕਰਨਾ ਤੇ ਸਾਨੂੰ ਉਮੀਦ ਆ ਵੀ ਤੁਸੀਂ ਇਸ ਗਾਣੇ ਨੂੰ ਵੀ ਇਸ ਗਾਣੇ ਵਾਂਗੂ ਪਿਆਰ ਦੇਵੋਗੇ। ਤੇ ਇਹ ਗਾਣਾ ਆਰ ਗੁਰਦੀਪ ਜੀ ਮਤਲਬ ਕਿ ਗਾਣਾ ਕਿਸ ਨੇ ਲਿਖਿਆ ਤੇ ਕਿਹੜੇ ਕਿਹੜੇ ਇਹਦੇ ਵਿੱਚ ਜਿਨ੍ਹਾਂ ਨੇ ਪਰਫਾਰਮ ਕੀਤਾ ਉਹਨਾਂ ਬਾਰੇ ਮਾੜਾ ਮੋਟਾ ਸਾਨੂੰ ਦੱਸ ਦਿਓ, ਇਹ ਗਾਣਾ ਕਿਹਨਾਂ ਤੋਂ ਤੁਸੀਂ ਲਿਆ ਤੇ ਕਿਵੇਂ ਤਿਆਰ ਕੀਤਾ ਕਿੱਥੋਂ ਰਿਕਾਰਡ ਕਰਾਇਆ ਇਹ ਸਾਨੂੰ ਉਹਦੇ ਬਾਰੇ ਸਾਨੂੰ ਮਾੜਾ ਮੋਟਾ ਜ਼ਰੂਰ ਦੱਸੋ ਦਰਸ਼ਕਾਂ ਨੂੰ। ਦੇਖੋ ਵੀਰੇ ਜਿਹੜਾ ਇਹ ਗਾਣਾ ਮੇਰੇ ਵੱਡੇ ਵੀਰ ਜੇਐਸ ਧਾਲੀਵਾਲ ਦਾ ਜੀ ਤੇ ਉਹਨਾਂ ਦਾ ਲਿਖਿਆ ਹੈ ਗਾਣਾ ਤੇ ਸਾਡਾ ਦੋਨਾਂ ਦਾ ਕੰਪੋਜ਼ ਕੀਤਾ ਹੈ ਗਾਣਾ ਜੀ, ਤੇ ਅਸੀਂ ਮਤਲਬ ਉਹਨਾਂ ਤੋਂ ਲੈ ਕੇ ਗਾਣਾ ਇਹ ਜਿੰਨੇ ਵੀ ਗਾਣੇ ਆਉਣਗੇ ਲਿਖੇ ਉਹਨਾਂ ਦੇ ਹੁੰਦੇ ਨੇ ਗਾਣੇ ਤਕਰੀਬਨ। ਅੱਛਾ ਜੀ, ਤੇ ਬਾਕੀ ਅੱਗੇ ਅੱਗੇ ਜਦੋਂ ਗਾਣੇ ਆਈ ਜਾਣਗੇ ਤੁਹਾਨੂੰ ਪਤਾ ਲੱਗੀ ਜਾਊ ਕਿੱਦਾਂ ਕਿੱਦਾਂ ਦੇ ਗਾਣੇ ਅਸੀਂ ਲਿਖੇ ਨੇ, ਮਤਲਬ ਬਹੁਤ ਸੋਹਣੀਆਂ ਚੀਜ਼ਾਂ ਲਿਖੀਆਂ ਗਈਆਂ ਜਿਹੜੀਆਂ ਮਤਲਬ ਸ਼ੁਰੂਆਤ ਕੀਤੀ ਆ ਹਲੇ ਇਹ ਪਹਿਲਾ ਗਾਣਾ ਸੀ ਸਾਡਾ, ਇਹ ਤੋਂ ਬਾਅਦ ਨੈਕਸਟ ਟੂ ਨੈਕਸਟ ਸਾਡੇ ਸੌਂਗ ਆਉਂਦੇ ਰਹਿਣਗੇ। ਤੇ ਕਿੱਥੋਂ ਰਿਕਾਰਡ ਕਰਾਇਆ ਉਹਦੇ ਬਾਰੇ ਕਿਹੜੀ ਕੰਪਨੀ ਤੋਂ ਤੇ ਮਿਊਜ਼ਿਕ ਕਿੱਥੋਂ ਲਿਆ ਉਹਦੇ ਬਾਰੇ ਸਾਨੂੰ। ਇਹ ਮਿਊਜ਼ਿਕ ਵੀਰੇ ਸਾਡਾ ਮਿੱਤਰ ਹੈ ਮਿਊਜ਼ਿਕ ਮਸ਼ੀਨ ਨੌਵਾਂ ਮੁੰਡੇ ਦਾ ਮਿਊਜ਼ਿਕ ਡਾਇਰੈਕਟਰ ਦਾ ਉਹਦਾ ਮਿਊਜ਼ਿਕ ਹੈ ਇਹ। ਹਾਂਜੀ, ਤੇ ਮਤਲਬ ਸਾਡੀ ਆਪਣੀ ਕੰਪਨੀ ਜਿਹੜੀ ਟਰੂ ਅਲਫਾਜ ਉਸੇ ਕੰਪਨੀ ਤੋਂ ਲਾਂਚ ਹੋਇਆ ਗਾਣਾ ਹੈ ਜੀ, ਤੇ ਜੇਐਸ ਧਾਲੀਵਾਲ ਵੀਰ ਹੈ ਜਿਹੜਾ ਵੱਡਾ ਮੇਰਾ, ਹਾਂਜੀ ਉਹਦੀ ਨਿਗਰਾਨੀ ਹੇਠ ਸਾਰਾ ਕੰਮ ਹੋਇਆ ਹੈ ਜੀ। ਤੇ ਆਰ ਗੁਰਦੀਪ ਜੀ ਜਿਹੜਾ ਹੁਣ ਨਵਾਂ ਗਾਣਾ ਆ ਰਿਹਾ ਉਹ ਕਿਸ ਤਰ੍ਹਾਂ ਦਾ ਹੋ ਸਕਦਾ,
ਜੋ ਅੱਜ ਕੱਲ ਦੇ ਆਪਣੇ ਦੇਖੋ ਵੀਰ ਜੀ ਜਿਹੜਾ ਅਗਲਾ ਗਾਣਾ ਜਿੱਦਾਂ ਅੱਜ ਕੱਲ ਚੱਲ ਰਿਹਾ ਹੈ ਡਿਮਾਂਡ ਦੇ ਹਿਸਾਬ ਨਾਲ ਜਿੱਦਾਂ ਦੀ ਡਿਮਾਂਡ ਹੈਗੀ ਹੈ ਲੋਕਾਂ ਦੀ ਉਹ ਡਿਮਾਂਡ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਇਹ ਹੈ ਵੀ ਚਲੋ ਜਿੱਦਾਂ ਦੀ ਚੀਜ਼ ਚੱਲਦੀ ਹੈ ਲੋਕੀ ਜਿੱਦਾਂ ਦਾ ਪਸੰਦ ਕਰਦੇ ਨੇ ਉਦਾਂ ਦਾ ਦੇਣਾ ਪੈਂਦਾ ਹੈ ਮਾਰਕੀਟ ਦੇ ਵਿੱਚ ਜੀ। ਤੇ ਆਰਗਰਦੀਪ ਜੀ ਜਿਹੜੇ ਆਪਣੇ ਆਹਾ ਜਿੰਨੇ ਵੀ ਆਪਣੇ ਯਾਰ ਬੇਲੀ ਫੈਮਿਲੀ ਇਕੱਠੀ ਹੋਈ ਆ ਤੇ ਇਹਨਾਂ ਵਾਸਤੇ ਤੁਸੀਂ ਇਹਨਾਂ ਨੂੰ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ ਵੀ ਤੁਹਾਡੇ ਨਾਲ ਇਹ ਆ ਕੇ ਬੈਠੇ ਨੇ ਤੇ ਤੁਹਾਡੇ ਨਾਲ ਆ ਕੇ ਤੁਹਾਨੂੰ ਵਧਾਈਆਂ ਦੇਣ ਆ ਰਹੇ ਨੇ ਵੀਰੇ? ਜਿੰਨੇ ਵੀ ਇੱਥੇ ਸਾਰੇ ਪਹੁੰਚੇ ਨੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀਰਾਂ ਦਾ, ਹਾਂਜੀ, ਕਿਉਂਕਿ ਸ਼ੁਰੂ ਤੋਂ ਸਪੋਰਟ ਕਰਦੇ ਆਏ ਨੇ, ਇਹ ਨਹੀਂ ਹੈ ਕਿ ਹਾਲਾਂ ਹੀ ਕਰਦੇ ਨੇ, ਸ਼ੁਰੂ ਤੋਂ ਸਪੋਰਟ ਕਰਦੇ ਆਏ ਨੇ ਤੇ ਇਹ ਹਮੇਸ਼ਾ ਮਤਲਬ ਸਾਡੇ ਨਾਲ ਇੱਦਾਂ ਹੀ ਖੜੇ ਰਹਿਣਗੇ ਜੀ। ਤੇ ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ, ਸਾਡੇ ਵੀਰ ਜਸਵਿੰਦਰ ਨੇ ਇਹ ਵੀ ਪਹੁੰਚੇ ਹੋਏ ਨੇ ਤੇ ਜਸਵਿੰਦਰ ਵੀ ਆਪਣੇ ਰੀਅਲ ਫੀਲ ਗਾਣਾ ਤੁਸੀਂ ਸੁਣਿਆ, ਤੁਸੀਂ ਦਿਲੋਂ ਦੱਸਿਓ ਵੀ ਇਹ ਗਾਣਾ ਕਿੱਦਾਂ ਲੱਗਿਆ? ਬਹੁਤ ਵਧੀਆ ਲੱਗਿਆ ਜੀ, ਗਾਣਾ ਸੁਣਨ ਚ ਵੀ ਵਧੀਆ ਤੇ ਵੀਡੀਓ ਵੀ ਬਹੁਤ ਵਧੀਆ ਬਣਾਈ ਹੋਈ ਆ, ਗਾਣਾ ਤਾਂ ਹੀ ਚੱਲ ਰਿਹਾ ਇੰਨਾ ਮਾਰਕੀਟ ਦੇ ਵਿੱਚ। ਤੇ ਆਪਣੇ ਰਿਵਿਊ ਲਿਆ ਜੀ ਇਹਨਾਂ ਤੋਂ ਜਸਵਿੰਦਰ ਸਿੰਘ ਇਹ ਵੀਰ, ਤੇ ਇਹਨਾਂ ਨੇ ਦੱਸਿਆ ਵੀ ਗਾਣਾ ਬਹੁਤ ਕਾਫੀ, ਮੈਂ ਵੀ ਸੁਣਿਆ ਗਾਣਾ, ਬਹੁਤ ਜ਼ਿਆਦਾ ਵਧੀਆ ਗਾਣਾ ਪਰਫਾਰਮ ਕੀਤਾ, ਸੋ ਮੈਂ ਵੀ ਇਹੀ ਆਸ ਕਰਦਾ ਵੀ ਜੋ ਨਵੇਂ ਨਵੇਂ ਗਾਣੇ ਆ ਰਹੇ ਨੇ ਤੇ ਇਹਨਾਂ ਵੱਲੋਂ ਇਹਨਾਂ ਦੀ ਟੀਮ ਵੱਲੋਂ ਗਾਣੇ ਸੁਪਰ ਡੁਪਰ ਹਿੱਟ ਜਾਣ। ਮੈਂ ਤਾਂ ਇਹ ਦਰਸ਼ਕਾਂ ਨੂੰ ਕਹਿਣਾ, ਜਿੰਨੇ ਵੀ ਦਰਸ਼ਕ ਨਹੀਂ ਕਹੂੰਗਾ ਮੈਂ, ਜਿਹੜੇ ਦੇਖ ਰਹੇ ਨੇ ਉਹ ਫੈਮਿਲੀ ਕਹੂੰਗਾ ਵੀ ਇਹ ਗਾਣੇ ਨੂੰ ਆਉਣ ਵਾਲੇ ਟਾਈਮ ਜਿਹੜੇ ਗਾਣੇ ਆ ਰਹੇ ਨੇ ਉਹਨਾਂ ਨੂੰ ਟ੍ਰੈਂਡਿੰਗ ਦੇ ਵਿੱਚ ਲੈ ਕੇ ਆਓ, ਬਹੁਤ ਵਧੀਆ ਮਿਹਨਤ ਕਰੀ ਆ ਇਹਦੇ ਵਿੱਚ ਵੀ, ਆਉਣ ਵਾਲੇ ਟਾਈਮ ਤੋਂ ਇਦੋਂ ਜ਼ਿਆਦਾ ਮਿਹਨਤ ਕਰੋਗੀ? ਹਾਂਜੀ ਹਾਂਜੀ ਹਾਂਜੀ, ਤੇ ਆਉਣ ਵਾਲੇ ਟਾਈਮ ਦੇ ਵਿੱਚ ਜ਼ਿਆਦਾ ਮਿਹਨਤ ਲੈ ਕੇ ਇਹ ਗਾਣਾ ਹੋਰ ਵੀ ਸੁਪਰ ਡੁਪਰ ਹਿੱਟ ਇਦੋਂ ਕਰਾਂਗੇ। ਤੇ ਆਪਾਂ ਅੱਜ ਇਹਨਾਂ ਦਾ ਇੰਨਾ ਆਪਾਂ ਮੂੰਹ ਮਿੱਠਾ ਕਰਾ ਦਈਏ ਤੇ ਆਰਗਰਦੀਪ ਜੋ ਸਿੰਗਰ ਨੇ ਇਹਨਾਂ ਦੀ ਟੀਮ ਆ ਸਾਰੀ ਨੂੰ ਵਧਾਈਆਂ ਆ ਲਓ ਜੀ। ਤੇ ਆਪਣੇ ਇਹ ਆਰਗਰਦੀਪ ਸਿੰਗਰ ਸਾਹਿਬ ਨੇ ਜੋ ਇਹਨਾਂ ਨੇ ਆਪਣੀ ਮਿੱਠੀ ਆਵਾਜ਼ ਦੇ ਵਿੱਚ ਸੁਰਾਂ ਦੇ ਵਿੱਚ ਰਹਿ ਕੇ ਗਾਣੇ ਨੂੰ ਗਾਇਆ ਤੇ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਇਹ ਸਾਰੀ ਟੀਮ, ਜਿੰਨਿਆਂ ਨੇ ਵੀਡੀਓ ਐਡੀਟਿੰਗ ਜਾਂ ਜਿਨ੍ਹਾਂ ਨੇ ਮਾਡਲਿੰਗ ਕੀਤੀ, ਸਾਰੇ ਜਿੰਨੀ ਵੀ ਟੀਮ ਆ ਸਾਰਿਆਂ ਨੂੰ ਵਧਾਈ। ਹਾਂਜੀ, ਤੇ ਆਪਾਂ ਹੁਣ ਜੋ ਆਪਣੇ ਰਾਈਟਰ ਸਾਹਿਬ ਨੇ ਜੇ ਐਸ ਧਾਲੀਵਾਲ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੇ ਕਿੰਨੀ ਕੁ ਖੁਸ਼ੀ ਆ ਉਹਨਾਂ ਨੂੰ ਤੇ ਉਹਨਾਂ ਨੇ ਗਾਣਾ ਕਿਵੇਂ ਲਿਖਿਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਧਾਲੀਵਾਲ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਤੇ ਇਹ ਜੋ ਆਪਣੇ ਤੁਸੀਂ ਗਾਣਾ ਆਰਗਰਦੀਪ ਸਿੰਗਰ ਸਾਹਿਬ ਨੂੰ ਦਿੱਤਾ ਤੇ ਉਹਨਾਂ ਨਾਲ ਤੁਹਾਡਾ ਕਿਵੇਂ ਮਿਲਾਪ ਹੋਇਆ ਤੇ ਗਾਣਾ ਕਿੱਥੇ ਤੁਸੀਂ ਜਾ ਕੇ ਉਹਨਾਂ ਨਾਲ ਮਿਲੇ, ਕਿਵੇਂ ਗਾਣਾ ਉਹਨਾਂ ਨੂੰ ਦਿੱਤਾ ਇਹ ਸਾਨੂੰ ਸਾਡੀ ਫੈਮਿਲੀ ਜੋ ਯੂਟਿਊਬ ਦੀ ਉਹਨਾਂ ਨੂੰ ਦੱਸੋ। ਹਾਂਜੀ ਵੀਰੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ, ਜਿੰਨੇ ਦੇਖਣ ਵਾਲੇ ਨੇ, ਆਪਾਂ ਨੂੰ ਸੁਣਨ ਵਾਲੇ ਨੇ, ਜਿੰਨੇ ਪਿਆਰ ਕਰਦੇ ਨੇ, ਜਿੰਨੇ ਸਪੋਰਟ ਕਰਦੇ ਨੇ, ਸਾਰੇ ਵੀਰਾਂ ਭਾਈਆਂ ਦਾ, ਭੈਣਾਂ ਦਾ, ਹੈ ਨਾ, ਸਾਰੇ ਮਿੱਤਰਾਂ ਦੋਸਤਾਂ ਦਾ ਵੀਰੇ ਬਹੁਤ ਧੰਨਵਾਦ। ਅਸੀਂ ਬਾਬੇ ਨਾਨਕ ਦੀ ਕਿਰਪਾ ਨਾਲ ਚਲੋ ਅਸੀਂ ਕੰਮ ਜਿਹੜਾ ਸਟਾਰਟ ਕਰੇ ਆ ਬਹੁਤ ਟਾਈਮ ਤੋਂ, ਮਤਲਬ ਜਿਵੇਂ ਹੁਣ ਇਕਬਾਲ ਸਿੰਘ ਕਹਿ ਰਿਹਾ ਵੀ ਤੁਸੀਂ ਨਾ ਕਦੋਂ ਤੋਂ, ਕਾਫੀ ਟਾਈਮ ਹੋ ਗਿਆ ਵੀਰੇ, ਤੇ ਲਿਖਦਿਆਂ ਨੂੰ ਪਹਿਲਾਂ ਲਿਖਦੇ ਸੀ, ਬਣਾਉਂਦੇ ਸੀ, ਚਲੋ ਹੁਣ ਅਸੀਂ ਸੋਚਿਆ ਵੀ ਆਪਾਂ ਪ੍ਰੋਫੈਸ਼ਨਲੀ ਤੌਰ ਤੇ ਕੁਛ ਕਰੀਏ ਨਾ। ਤੇ ਆਹ ਮੁੰਡਾ ਆਪਣਾ ਦੋਸਤ ਆਰਗਰਦੀਪ ਇਹ ਮੈਨੂੰ ਮਿਲ ਗਿਆ, ਇਹਦੇ ਨਾਲ ਮੇਰੀ ਲਿਹਾਜ਼ ਪੈ ਗਈ ਤੇ ਅਸੀਂ ਜੋਬ ਕਰਦੇ ਸੀ ਨਾਲ ਇਕੱਠੇ ਜਾਂ ਦੋਨੇ ਜਾਣੇ, ਤੇ ਉੱਥੋਂ ਅਸੀਂ ਸੋਚਿਆ ਵੀ ਆਪਾਂ ਕਿਉਂ ਨਾ ਪ੍ਰੋਫੈਸ਼ਨਲੀ ਕੰਮ ਕਰੀਏ, ਹੈ ਨਾ, ਵੀ ਆਪਾਂ ਨੇ ਦੂਸਰੇ ਲੋਟ ਦਾ ਬਹੁਤ ਕਰ ਲਿਆ। ਤੇ ਹੁਣ ਵੀਰੇ ਆਪਾਂ ਨੇ ਪਹਿਲਾਂ ਤੁਸੀਂ ਨੇ ਗਾਣਾ ਸੁਣਿਆ ਸਾਡਾ 2% ਵਾਲੇ, ਹੈ ਨਾ, ਆਪਾਂ ਪਹਿਲਾਂ ਗਾਣਾ ਬਣਾਇਆ ਸੀ ਕਿਸਾਨੀ ਮੋਰਚੇ ਤੇ ਜਾਂ ਆਪਣੇ ਆਕਸੀਜਨ ਦੇ ਲੰਗਰਾਂ ਤੇ ਜੀ, ਤੇ ਉਹ ਆਪਣਾ ਵਧੀਆ ਸੋਹਣਾ, ਬਹੁਤ ਸੋਹਣਾ ਚੱਲਿਆ, ਬਹੁਤ ਵਧੀਆ, ਸਾਡੀ ਆਸ ਮੁਤਾਬਕ, ਸਾਨੂੰ ਜਿੰਨਾ ਅਸੀਂ ਨੇ ਸੋਚਿਆ ਸੀ ਵੀ ਹਾਂ ਸਾਡਾ ਲੋਕ ਸਾਥ ਦੇਣਗੇ, ਸਾਡਾ ਵੀਰੇ ਲੋਕਾਂ ਨੇ ਬਹੁਤ ਸਾਥ ਦਿੱਤਾ, ਆਪਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਬਾਈ, ਹੈ ਨਾ, ਕਿਉਂਕਿ ਅੱਜ ਕੱਲ੍ਹ ਇੰਡਸਟਰੀ ਦੇ ਵਿੱਚ ਨਵੇਂ ਬੰਦੇ ਨੂੰ ਬਾਈ ਛੇਤੀ ਕੋਈ ਨਹੀਂ ਪੁੱਛਦਾ ਜੀ ਜੀ, ਪਰ ਲੋਕ ਜਿਹੜੇ ਸੁਣਨ ਵਾਲੇ ਸਰੋਤੇ ਨੇ, ਜਿਹੜੇ ਵੱਡੇ ਕਲਾਕਾਰਾਂ ਨੂੰ ਉੱਪਰ ਜਾਂ ਥੱਲੇ ਲੈ ਕੇ ਜਾਂਦੇ ਨੇ ਨਾ, ਉਹ ਵੀਰੇ ਸਭ ਕੁਛ ਹੁੰਦੇ ਨੇ, ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਸਾਰਾ ਕੁਛ ਮਿਲ ਸਕਦਾ, ਤੁਸੀਂ ਕਰਨ ਵਾਲੇ ਚਾਹੀਦੇ ਜੀ ਜੀ। ਤੇ ਦੂਜੀ ਗੱਲ, ਗਾਣਾ ਹੁਣ ਆਪਣਾ ਜਿਹੜਾ ਮਾਰਕੀਟ ਦੇ ਵਿੱਚ 2 ਦਿਨ ਪਹਿਲਾਂ ਆਪਾਂ ਨੇ ਲਾਂਚ ਕਰਿਆ ਆਪਣੇ ਚੈਨਲ ਟਰੂ ਅਲਫਾਜ਼ ਤੋਂ, ਤੇ ਉਹ ਗਾਣੇ ਨੂੰ ਵੀਰੇ ਅਸੀਂ ਪਹਿਲਾਂ ਵਾਲੇ ਗਾਣੇ ਨਾਲੋਂ ਵੀ ਖੈਰ ਜ਼ਿਆਦਾ ਆਪਾਂ, ਹੈ ਨਾ, ਜਦੋਂ ਨਵਾਂ ਪ੍ਰੋਜੈਕਟ ਬਣਾਉਂਦੇ ਹਾਂ ਅਸੀਂ ਬੈਸਟ ਦਿੰਦੇ ਹਾਂ ਆਪਦਾ, ਵੀ ਅਸੀਂ ਆਪਣੇ ਕੰਨੀਓ ਵੀਰੇ ਪੂਰਾ ਕਰੀਏ, ਬਾਕੀ ਵਧੀਆ ਹੋਣਾ ਨਾ ਹੋਣਾ, ਕਿਉਂਕਿ ਕਹਿੰਦੇ ਹੁੰਦੇ ਨੇ ਘੁਮਾਰੀ ਤਾਂ ਬਈ ਆਪਦੇ ਭਾਂਡੇ ਨੂੰ ਸਰਾਉਂਦੀ ਹੁੰਦੀ ਹੈ, ਵੀ ਸਾਡਾ ਤਾਂ ਵਧੀਆ, ਸਾਡਾ ਜਿਹੋ ਜਿਹਾ ਮਰਜ਼ੀ ਹੋਵੇ ਜੀ ਜੀ, ਮਾਂ ਬਾਪ ਦਾ ਬੱਚਾ ਵੀਰੇ ਬਿੰਗਾ ਟੇਢਾ ਹੋਵੇ ਮਾਂ ਬਾਪ ਵਾਸਤੇ ਚੰਗਾ ਹੀ ਹੁੰਦਾ,
ਤੇ ਇਸੇ ਤਰ੍ਹਾਂ ਜਿਹੜੇ ਗਾਣੇ ਨੇ ਇਹ ਵੀ ਸਾਡੇ ਮਤਲਬ ਇੱਕ ਤਰ੍ਹਾਂ ਦੇ ਸਾਡੀਆਂ ਫੀਲਿੰਗਸ ਜੁੜੀਆਂ ਹੁੰਦੀਆਂ ਨੇ ਇਹਦੇ ਨਾਲ ਨਾ ਗਾਣੇ ਦਾ ਪਰਿਵਾਰਕ ਚੀਜ਼ਾਂ ਨੇ ਇਹ ਜੀ ਤੇ ਇਹਨਾਂ ਨਾਲ ਇੱਕ ਰਿਲੇਸ਼ਨ ਬਣਿਆ ਹੁੰਦਾ ਸਾਡੀ ਕਲਮ ਨਾਲ ਤੇ ਜਿਹਦੇ ਨਾਲ ਜਿੱਥੋਂ ਅਸੀਂ ਰਾਈਟ ਕਰਦੇ ਹਾਂ ਕੁਦਰਤੀ ਜਿੱਥੋਂ ਰਾਈਟ ਚਲੋ ਅਸੀਂ ਤਾਂ ਕਾਹਦਾ ਕਰਦੇ ਹਾਂ ਯਾਰ ਬਾਬਾ ਨਾਨਕ ਕਰਾਉਂਦਾ ਜਿਵੇਂ ਕਰਦਾ ਕਹਿੰਦੇ ਹੁੰਦੇ ਨੇ ਆਪੇ ਆਪ ਕਰਾਵਣ ਹਾਰਾ ਜਿਵੇਂ ਉਹਨੇ ਚਾਹੁਣਾ ਨਾ ਹੋਣਾ ਤਾਂ ਉਵੇਂ ਹੀ ਆ ਬੰਦਾ ਬੜਾ ਕੁਛ ਸੋਚਦਾ ਜੀ ਜੀ ਤੇ ਜੇ ਐਸ ਧਾਲੀਵਾਲ ਜੀ ਆਪਣੇ ਜੋ ਅੱਜ ਤੁਹਾਨੂੰ ਕਿੰਨੀ ਕੁ ਖੁਸ਼ੀ ਆ ਮੈਂ ਵੀ ਚੈੱਕ ਕਰਿਆ ਤੁਹਾਡਾ ਚੈਨਲ ਤੇ ਉਹਦੇ ਉੱਤੇ ਇਹ ਗਾਣੇ ਨੂੰ ਤੁਹਾਡਾ ਪਹਿਲਾਂ ਵਾਲੇ ਗਾਣਿਆਂ ਨਾਲੋਂ ਬਹੁਤ ਜ਼ਿਆਦਾ ਰਿਸਪੋਂਸ ਮਿਲਿਆ ਤੁਹਾਡਾ ਟੀਮ ਵਰਕ ਉਹਨਾਂ ਲਈ ਕਿਵੇਂ ਮਤਲਬ ਕਿ ਜਿਹੜੀ ਪਰਫੋਰਮੈਂਸ ਕਿਵੇਂ ਰਹੀ ਤੁਹਾਡੀ ਆਸ ਦੇ ਮੁਤਾਬਕ ਉਹ ਸਾਡੇ ਜਿੰਨੇ ਵੀ ਫੈਮਿਲੀ ਆ ਉਹਨਾਂ ਨੂੰ ਦੱਸੋ ਹਾਂਜੀ ਵੀਰੇ ਹੁਣ ਦੇਖੋ ਆਪਾਂ ਨੇ ਮਿਹਨਤ ਕਰਨੀ ਸੀ ਹਨਾ ਤੇ ਮਿਹਨਤ ਅਸੀਂ ਨੇ ਕੀਤੀ ਆ ਜੀ ਆਪਣਾ ਅਸੀਂ ਨੇ ਪੂਰਾ ਜ਼ੋਰ ਲਾਇਆ ਵੀਰੇ ਬੈਸਟ ਕਰਿਆ ਚਲੋ ਜਿੰਨਾ ਕੁ ਵੀ ਇਹ ਸਾਤੋਂ ਜਾਣੀ ਜਿੰਨੇ ਕੁ ਪੁੱਗਦੀ ਸੀ ਸਾਤੋਂ ਅਸੀਂ ਨੇ ਉਨੀ ਕਰੀ ਆ ਜਿੰਨੇ ਵੀ ਸਾਡੇ ਸੁਣਨ ਵਾਲੇ ਦੇਖਣ ਵਾਲੇ ਨੇ ਸਾਨੂੰ ਬਹੁਤ ਆਸ ਸੀ ਪਹਿਲਾਂ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਸਾਡੀ ਆਸ ਤੋਂ ਮਤਲਬ ਸਾਨੂੰ ਆਸ ਨਹੀਂ ਸੀ ਇਸ ਚੀਜ਼ ਦੀ ਸਾਨੂੰ ਜ਼ਰੂਰ ਆਸ ਸੀ ਸਾਨੂੰ ਪਤਾ ਸੀ ਵੀ ਅਸੀਂ ਲੋਕ ਅਸੀਂ ਜੇ ਮਿਹਨਤ ਕਰਾਂਗੇ ਤਾਂ ਬਾਬਾ ਨਾਨਕ ਜ਼ਰੂਰ ਫਲ ਦਿੰਦਾ ਬਾਕੀ ਜਿੰਨੇ ਵੀਰੇ ਸੁਣਨ ਵਾਲੇ ਨੇ ਜਿੰਨਿਆਂ ਨੇ ਬਾਈਆਂ ਨੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਇੰਨਾ ਸਪੋਰਟ ਕਰਿਆ ਨਾ ਜਿਵੇਂ ਅਸੀਂ ਨਵੇਂ ਹਾਂ ਮਾਰਕੀਟ ਦੇ ਵਿੱਚ ਸਾਨੂੰ ਸਾਡਾ ਜਿਹੜਾ ਵਿਊ ਆ ਗਾਣੇ ਦਾ ਉਹ 1 ਲੱਖ ਤੋਂ ਪਾਰ ਹੋ ਗਿਆ ਤੇ ਦੂਸਰਾ ਲਾਈਕਸ ਕਮੈਂਟਸ ਆ ਰਹੇ ਨੇ ਹਨਾ ਸਾਰਿਆਂ ਦੇ ਵੀ ਬਾਈ ਤੁਸੀਂ ਚੰਗਾ ਕਰਿਆ ਚਲੋ ਸਾਨੂੰ ਵੀ ਨਾ ਥੋੜੀ ਜਿਹੀ ਐਨਰਜੀ ਮਿਲਦੀ ਹੈ ਇਸ ਚੀਜ਼ ਦੇ ਵਿੱਚ ਤੇ ਦੂਸਰੀ ਗੱਲ ਵੀਰੇ ਇੱਕ ਹੋਰ ਮੈਂ ਕਹਿਣੀ ਚਾਹੁੰਦਾ ਜਿਵੇਂ ਆਪਾਂ ਕਹਿ ਦਈਏ ਵੀ ਅਸੀਂ ਨਾ ਕੋਈ ਵੀ ਫਸਲ ਬੀਜਦੇ ਹਾਂ ਅਸੀਂ ਉਹਨੂੰ ਬੀਜ ਸਕਦੇ ਹਾਂ ਵੀਰੇ ਪਾਣੀ ਦੇ ਸਕਦੇ ਹਾਂ ਰੇਹ ਪਾ ਸਕਦੇ ਹਾਂ ਪਰ ਅਸੀਂ ਬੱਲੀਆਂ ਨਹੀਂ ਲਾ ਸਕਦੇ ਅਸੀਂ ਬਈ ਆਪਣੀ ਮਿਹਨਤ ਕਰੀ ਆ ਤੇ ਅਸੀਂ ਨੇ ਆਪਣਾ ਬੈਸਟ ਕਰਿਆ ਬੱਲੀਆਂ ਲਾਉਣਾ ਬਾਬੇ ਨਾਨਕ ਦਾ ਕੰਮ ਆ ਲੋਕਾਂ ਦਾ ਕੰਮ ਆ ਜਿਨ੍ਹਾਂ ਨੇ ਵੀਰੇ ਪਸੰਦ ਕਰਿਆ ਜਿਨ੍ਹਾਂ ਨੂੰ ਸੋਹਣਾ ਲੱਗਿਆ ਤੇ ਅਸੀਂ ਐਵੇਂ ਹੀ ਅੱਗੇ ਵੀ ਅਸੀਂ ਨੇ ਜਿੰਨੇ ਵੀ ਸਾਡੇ ਪ੍ਰੋਜੈਕਟ ਅਸੀਂ ਨੇ ਬਣਾਉਣੇ ਨੇ ਨਵੇਂ ਟੇਸਟ ਦੇ ਤੇ ਜਿਨ੍ਹਾਂ ਦੇ ਵਿੱਚ ਬਹੁਤ ਹੀ ਮਤਲਬ ਜ਼ਿਆਦਾ ਲੱਚਰਤਾ ਨਾ ਹੋਵੇ ਸਾਡੀ ਕੋਸ਼ਿਸ਼ ਆ ਵੀ ਚਲੋ ਜਿੰਨਾ ਕੁ ਹੋ ਸਕੇ ਆਪਣੇ ਕਮਿਊਨਿਟੀ ਦੇ ਹਿਸਾਬ ਨਾਲ ਸਹੀ ਰਹੇ ਤੇ ਆਪਣੇ ਜੇ ਐਸ ਧਾਲੀਵਾਲ ਜੀ ਤੇ ਆਪਣੇ ਹੁਣ ਜਿਹੜਾ ਨਵਾਂ ਸੌਂਗ ਆ ਉਹ ਕਿਸ ਤਰ੍ਹਾਂ ਦਾ ਹੋ ਸਕਦਾ ਜਿਹੜਾ ਹੁਣ ਤੁਸੀਂ ਇਸ ਤੋਂ ਗਾਣਾ ਕਿੰਨੇ ਕੁ ਟਾਈਮ ਬਾਅਦ ਆਪਣਾ ਗਾਣਾ ਆ ਰਿਹਾ ਤੁਹਾਡੇ ਚੈਨਲ ਦੇ ਉੱਤੇ ਉਹ ਦਾ ਆਪਣੇ ਜਿੰਨੇ ਵੀ ਦੇਖ ਰਹੇ ਨੇ ਸਾਰੇ ਉਹਨਾਂ ਨੂੰ ਆਪਦਾ ਦੱਸੋ ਵੀ ਜੀ ਗੱਲ ਏਦਾਂ ਦੇਖੋ ਪ੍ਰੋਜੈਕਟ ਨੂੰ ਟਾਈਮ ਲੱਗਦਾ ਹਨਾ ਬਣਨ ਨੂੰ ਪ੍ਰੋਜੈਕਟ ਨੂੰ ਹੁਣ ਇਹ ਵੀ ਗਾਣੇ ਨੂੰ ਅਸੀਂ ਪਹਿਲਾਂ ਟਾਈਮ ਤੋਂ ਬਣਾ ਰਹੇ ਸੀ ਕੁਛ ਪਹਿਲਾਂ ਜੀਰੀ ਲਾਉਣ ਲੱਗੇ ਚਲੋ ਬਿਜੀ ਹੋ ਜਾਂਦਾ ਕੰਮ ਤੇ ਹੁਣ ਅਸੀਂ ਨਾਲ ਦੀ ਨਾਲ ਅਸੀਂ ਸਟੂਡੀਓ ਤੇ ਅਸੀਂ ਕੰਪੋਜੀਸ਼ਨ ਕਰ ਰਹੇ ਹਾਂ ਗਾਣਾ 100% ਬਾਬੇ ਦੀ ਕਿਰਪਾ ਨਾਲ ਅਸੀਂ ਡਿਊਟ ਕਰਨਾ ਹੁਣ ਤੇ ਆਪਾਂ ਬਸ ਤਿਆਰੀ ਹੈ ਵੀਰੇ ਸਾਰੀ ਲੱਗੇ ਹੋਏ ਹਾਂ ਕੰਪੋਜੀਸ਼ਨ ਬਣ ਜੂਗੀ ਬਾਕੀ ਸਾਰਾ ਮਿਊਜ਼ਿਕ ਬਾਈ ਨਾਲ ਆਪਾਂ ਨੇ ਗੱਲਬਾਤ ਕਰਕੇ ਸਟੂਡੀਓ ਦੇ ਵਿੱਚ ਬਹਿ ਕੇ ਜਿਵੇਂ ਵੀ ਹੋਊਗਾ ਸਾਡੀ ਛੇਤੀ ਤੋਂ ਛੇਤੀ ਹੋਊਗੀ ਵੀ ਅਸੀਂ ਮਤਲਬ ਛੇਤੀ ਤੋਂ ਛੇਤੀ ਅਸੀਂ ਦੁਬਾਰਾ ਤੁਹਾਨੂੰ ਕੋਈ ਗਾਣਾ ਸੁਣਾਈਏ ਤੇ ਤੁਸੀਂ ਏਦਾਂ ਹੀ ਬਾਈ ਸਾਨੂੰ ਸਪੋਰਟ ਕਰਦੇ ਰਹੋ ਹਨਾ ਤੇ ਸਾਨੂੰ ਪਿਆਰ ਦਿੰਦੇ ਰਹੋ ਤੇ ਇੱਕ ਹੋਰ ਆ ਜੀ ਗੱਲਬਾਤ ਜਿੰਨੇ ਵੀ ਆਪਣੇ ਆਰ ਗੁਰਦੀਪ ਜੀ ਬੈਠੇ ਨੇ ਜੇ ਐਸ ਧਾਲੀਵਾਲ ਜੀ ਤੇ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਜੀ ਤੇ ਤੁਹਾਡੇ ਅੱਜ ਕਿੰਨੇ ਕੁ ਮੈਸੇਜ ਆਏ ਤੁਹਾਨੂੰ ਆਪਣੇ ਫੇਸਬੁੱਕ ਜੋ ਅੱਜ ਕੱਲ ਸੋਸ਼ਲ ਮੀਡੀਆ ਦੇ ਉੱਤੇ ਕਿੰਨੇ ਕੁ ਲੋਕਾਂ ਰਿਸ਼ਤੇਦਾਰਾਂ ਦੇ ਮੈਸੇਜ ਆਏ ਵੀ ਤੁਹਾਡਾ ਇੰਨਾ ਵਿਊ ਤੇ ਬਹੁਤ ਜ਼ਿਆਦਾ ਵਿਊ ਆਏ ਨੇ ਤੇ ਇਹਦੇ ਬਾਰੇ ਤੁਹਾਨੂੰ ਕਿੰਨੀਆਂ ਕੁ ਵਧਾਈਆਂ ਯਾਰਾਂ ਬੇਲੀਆਂ ਵੱਲੋਂ ਆਈਆਂ ਨੇ ਇਹ ਸਾਂਝੀ ਕਰੋ ਸਾਡੇ ਨਾਲ ਸਾਰੀ ਗੱਲਬਾਤ ਵੀਰੇ ਬਹੁਤ ਮਤਲਬ ਸਾਰਿਆਂ ਨੇ ਮੈਸੇਜ ਕਰੇ ਨੇ ਕਾਲਸ ਆਈਆਂ ਨੇ ਹਨਾ ਤੇ ਬਾਕੀ ਕਈ ਬੰਦੇ ਜਿਵੇਂ ਹੁਣ ਆਪਣੇ ਯਾਰ ਦੋਸਤ ਨੇ ਨਾ ਆਪਣਾ ਮਜ਼ਾਕ ਉਡਾਉਂਦੇ ਨੇ ਵੀ ਤੁਸੀਂ ਯਾਰ ਹਨਾ ਤੁਸੀਂ ਕਿਹੜੇ ਪੁੱਠੇ ਕੰਮ ਲੱਗ ਗਏ ਕਰਨ ਫਲਾਂ ਉਹਨਾਂ ਨੇ ਵੀ ਜਾਣੀ ਅੱਜ ਕਿਹਾ ਕਹਿੰਦੇ ਯਾਰ ਵਧੀਆ ਸੀ ਚਲੋ ਮਜ਼ਾਕ ਚ ਜੋ ਮਰਜ਼ੀ ਕਹਿ ਦਈਏ ਪਰ ਬਿਲਕੁਲ ਤੁਸੀਂ ਮਿਹਨਤ ਕਰੀ ਆ ਤਾਂ ਲੋਕਾਂ ਨੇ ਤੁਹਾਡਾ ਮੁੱਲ ਪਾਇਆ ਮਿਹਨਤ ਰੰਗ ਲਿਆਉਂਦੀ ਹਾਂਜੀ ਰੰਗ ਲਿਆਉਂਦੀ ਆ ਵੀਰੇ ਜੇ ਅਸੀਂ ਬੁਰਕੀ ਤੋੜਾਂਗੇ ਬਾਈ ਰੋਟੀ ਖਾਣ ਵਾਸਤੇ ਵੀ ਮਿਹਨਤ ਕਰਨੀ ਪੈਂਦੀ ਆ ਸਾਨੂੰ ਅਸੀਂ ਕਰੀ ਆ ਚਲੋ ਬਾਬੇ ਨੇ ਜਿੰਨੀ ਕੁ ਕਰਾਈ ਆ ਜੀ ਤੇ ਲੋਕਾਂ ਨੇ ਸਾਡਾ ਬਹੁਤ ਸਾਥ ਦਿੱਤਾ ਬਹੁਤ ਧੰਨਵਾਦ ਵੀਰੇ ਟਰੂ ਔਰ ਫਾਲਸ ਚੈਨਲ ਤੋਂ ਸਾਰੇ ਆਡੀਅੰਸ ਦਾ ਸਾਰੇ ਸੁਣਨ ਵਾਲਿਆਂ ਦਾ ਸਬਸਕ੍ਰਾਈਬ ਕਰਨ ਵਾਲਿਆਂ ਦਾ ਜਿਨ੍ਹਾਂ ਨੇ ਨਹੀਂ ਕਰਿਆ ਉਹ ਕਰ ਲੈਣਗੇ ਵੀਰ ਜੀ ਸਾਰਿਆਂ ਦਾ ਬਹੁਤ ਧੰਨਵਾਦ ਆ ਵੀਰੇ ਤੇ ਆਰ ਗੁਰਦੀਪ ਜੀ ਤੇ ਇੱਕ ਇਹ ਗੱਲਬਾਤ ਹੈ ਜੀ ਘਰ ਦੇ ਵਿੱਚ ਇਹ ਹੁੰਦਾ ਵੀ ਆਪਾਂ ਨੂੰ ਗਾਉਣ ਤੋਂ ਰੋਕਿਆ ਜਾਂਦਾ ਸਪੋਰਟ ਨਹੀਂ ਕਰਦੇ ਹੁੰਦੇ ਘਰਦਿਆਂ ਤੋਂ ਤੇ ਅੱਜ ਜਦ ਉਹਨਾਂ ਨੇ ਤੁਹਾਡੇ ਵਿਊ ਦੇਖੇ ਦੋ ਤਿੰਨ ਦਿਨਾਂ ਬਾਅਦ ਗਾਣੇ ਤੇ ਇੰਨਾ ਵਿਊ ਮਤਲਬ ਤੁਹਾਡਾ ਸ਼ੇਅਰ ਹੋਇਆ ਗਾਣਾ ਤੇ ਇਹ ਤੋਂ ਕਿਵੇਂ ਤੁਹਾਡੇ ਘਰ ਦੇ ਇਹ ਤੋਂ ਖੁਸ਼ੀ ਕਿੰਨੀ ਕੁ ਹੋਈ ਉਹਦੇ ਬਾਰੇ ਸਾਂਝੀ ਕਰੋ ਗੱਲਬਾਤ
देखो भाई रोके का करदा ने फिलहाल चलो कदे भी नहीं हैगा अपन नु जी ते खुशी ता चलो हुंदी हो अलग खुशी हुंदी है जदों असीं सुबह उठे ते फोन चेक करया व्यू देखे असीं जी ते फादर साहब अना मदर ते बाकी सारी फैमिली ने आके मतलब बधाई दित्ती सपोर्ट कीती वी तुसीं अपना लगे रहो इस काम जी। हां जी ते हुण आपां लास्ट दे विच इहनां नूं जो अपने स्रोते ने इहनां नूं सुणदे ने उहनां बारे इहनां नूं पुछदे आ वी इह मैसेज की देणा चाहुंदे स्रोतियां नूं बहुत धन्नवाद करदे आ सानू इन्ना सपोर्ट करन लई शेयर करन लई वीरे बाकी असीं आपां इही कहने आ वी बई मेहनत करन वाले दा मुल पाउंदी आ पाउंदे ने लोग ते इह कदे वी नैगेटिव नहीं सानू सोचना चाहीदा जे तुसी मेहनत करदे हो तां तुहाडा मुल वीरे जरूर पऊगा तुसी इह नहीं कदे भी इह ना सोचो भी मैं तां भाई मैनूं कोई देखदा नहीं मैं तां इन्ना कुछ करता यार मैनूं इन्ना टाइम हो गया वीरे टाइम लग जांदा पर रब दे घरे कहिंदे हुंदे ने देर हो जांदी आ अंधेर नहीं हुंदा कदे भी। बाकी वीरे तुसी साडे चैनल नूं ट्रू अरबाज़ नूं जिन्हां ने नहीं सबसक्राइब करिया वीरे सबसक्राइब करो अपने यारां दोस्तां मित्रां नाल शेयर करो इदां ही साडी सपोर्ट करदे रहो भाई बहुत धन्नवाद सति श्री अकाल। हाँ जी सो जिन्हें भी सारे स्रोते अपने वीडियो देख रहे हैं ब्लॉग तो अपने धारीवाल ब्लॉग चैनल से ये अपने सूँ ब्लॉग देखने मिलू सारी इंटरव्यू तो चैनल कर लो सबसक्राइब ओके लव यू।